पापा जिन्ने मर्जी मतलब इन्ने थोड़ी कमाउंदा पापा ਕਿਸ਼ਤਾਂ ਕਿਹੜਾ ਕਹਿੰਦਾ ਜੋ ਮਾਂ ਪਿਓ ਦਾ ਵਾ ਉਹ ਮੁੰਡਿਆਂ ਨੂੰ ਵੀ ਜਾਂਦਾ ਵਾ ਮੁੰਡਿਆਂ ਨੂੰ ਜਿਹੜੇ ਕਮਾਂਡ ਆ ਹੁਣ ਰੈਂਟ ਰੂੰਟ ਚ ਚੱਲ ਜਾਂਦੀ ਆ ਹੁਣ ਤੁਹਾਨੂੰ ਹਿਸਾਬ ਤਾਂ ਬਦਾਵਾ ਭੈਣਾਂ ਨੂੰ ਅਸੀਂ ਤੇ ਆਉਣਾ ਤੁਸੀਂ ਆਈ ਆ ਜੀ ਸਦਕੇ ਚਾਹ ਵਾ ਮਿੱਠਾ ਵਾ ਪਕੌੜੇ ਆ ਛਕੋ ਤੇ ਹੋਰ ਕੋਈ ਗੱਲਬਾਤ ਕਰੋ ਪਕੌੜਾ ਪਰ ਚਾਹ ਤੇ ਹੀ ਖਾਣੇ ਪਕੌੜੇ ਨਾ ਨਿਆਣਿਆਂ ਨੂੰ ਪਿਆਰ ਨਾ ਕਿਸੇ ਹੋਰ ਨੂੰ ਪਿਆਰ ਦੇ ਮੈਂ ਤਾਂ ਸਰਸੀ ਪੁੱਛ ਲਿਆ ਮੈਂ ਹੈ ਚੱਲ ਪਾਪਾ ਕਿੰਨੇ ਪੈਸੇ ਕਮਾਉਂਦਾ ਚਾ ਥੋੜੇ ਚਾਹੀਦੇ ਹੱਥ ਤੰਗ ਜਿਆ ਮੇਰਾ ਤਾਂ ਮੈਂ ਤੇਰੇ ਕਹਿ ਤੰਗ ਹੀ ਰਹਿਣਾ ਹੱਥ ਹੱਥ ਤੰਗ ਰਹਿਣਾ ਇੱਥੇ ਹੱਦੀ ਹੁੰਦੀ ਕਿਤੇ ਚਲੋ ਚਾਹ ਬੜੋ ਨਹੀਂ ਲਈ ਜਾਈਏ ਮਾਂ ਪਿਓ ਕੋ ਪੈਸੇ ਤੇ ਜਦੋਂ ਧੀਆਂ ਮੰਗਣ ਆਉਂਦੀਆਂ ਤੇ ਗਾੜੀ ਸੌ ਸੁਣਾਉਂਦੇ ਗੱਡੀ ਦੇ ਚੱਕ ਛੱਡੋ ਉਥੋਂ ਚੱਕੋ ਲਾਓ ਮੇਰਾ ਕੰਮ ਆਪਣਾ ਨਹੀਂ ਡਾਊਨ ਬਾਹਰ ਆ ਕੇ ਵੀ ਕਹਿੰਦੇ ਸਾਡਾ ਸਰਦ ਹੱਦ ਹੀ ਹੋ ਗਈ ਬਾਹਰ ਆਣ ਕੇ ਹੁਣ ਹਾਂ ਵੀ ਤੂੰ ਫਿਰ ਉਹ ਗੱਲਾਂ ਕਰਨ ਦੀ ਭੈਣਾ